Today I will show you how you can install Wi-Fi adapter. First you plug to the wall and then find the cable like this in your box and plug to one side to the adapter and the second side to the IPTV box or whatever you want to use for internet. And then you see the blue light is flashing and there's you will see two light now. And go to your Telus or SHA router, and the router could be white or black, doesn't matter, but you see this kind of switch is called WPS switch. You press that and then you press this button and you see the blue light is flashing, so that means try to connect with your router. You don't need any password or anything, it will be one click activation. And when you see blue light is steady, all the three light, then you good to go, and you plug this cable to your box, IPTV box or whatever, and you good to go. And you see three light is steady, so that means it's good. ਅੱਜ ਤੁਹਾਨੂੰ ਮੈਂ ਦੱਸਾਂਗਾ ਕਿ ਇਹ ਵਾਈਫਾਈ ਅਡਾਪਟਰ ਕਿੱਦਾਂ ਇੰਸਟਾਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਕੰਨ ਦੇ ਵਿੱਚ ਪਲੱਗ ਕਰ ਦਿਓ ਤੇ ਇਦਾਂ ਦੀ ਇੱਕ ਕੇਬਲ ਤੁਹਾਡੇ ਬਾਕਸ ਦੇ ਵਿੱਚ ਆਈ ਹੋਊਗੀ ਤੇ ਇੱਕ ਪਾਸਾ ਇਹਦੇ ਵਿੱਚ ਅਡਾਪਟਰ ਚਲਾ ਦਿਓ ਐਂਡ ਦੂਜਾ ਪਾਸਾ ਆਪਣੇ IPTV ਬਾਕਸ ਚਾਹੇ ਜਿਹੜੀ ਵੀ ਚੀਜ਼ 'ਚ ਤੁਸੀਂ ਇਸਤੇਮਾਲ ਕਰਨਾ ਚਾਹੁੰਦੇ ਜੇ ਇੰਟਰਨੈਟ ਉਹ ਚਲਾ ਦਿਓ ਤੇ ਲਾਈਟ ਦੇਖੋ ਬਲੂ ਫਲੈਸ਼ ਕਰਦੀ ਹੈ ਐਂਡ ਇੱਕ ਲਾਈਟ ਫਲੈਸ਼ ਕਰਦੀ, ਉਸ ਤੋਂ ਬਾਅਦ ਦੂਸਰੀ ਲਾਈਟ ਬਲੂ ਆ ਗਈ ਹੈ ਤੇ ਦੋ ਲਾਈਟਾਂ ਜਗ ਰਹੀਆਂ ਬਲੂ। ਉਸ ਤੋਂ ਬਾਅਦ ਆਪਣੇ ਟੈਲਸ ਦਾ ਰਾਊਟਰ ਹੋਊਗਾ, ਚਾਹੇ ਇਦਾਂ ਦਾ ਚਾਹੇ ਕਾਲੇ ਰੰਗ ਦਾ ਵੀ ਹੋ ਸਕਦਾ ਵਾ, ਤੇ ਇਦਾਂ ਇੱਕ ਬਟਨ ਲੱਗਾ ਹੋਊਗਾ ਇਸ ਤਰ੍ਹਾਂ ਦਾ WPS। ਤੁਸੀਂ ਕੀ ਕਰਨਾ, ਇਹ ਬਟਨ ਨੂੰ ਨੱਪ ਦੇਣਾ, ਨੱਪ ਕੇ ਤੇ ਉਸ ਤੋਂ ਬਾਅਦ ਆਹ ਬਟਨ ਨੂੰ ਨੱਪ ਦੇਣਾ ਤੇ ਦੇਖੋ ਹੁਣ ਤੀਸਰੀ ਲਾਈਟ ਔਨ ਹੋ ਗਈ ਆ ਤੇ ਫਲੈਸ਼ ਕਰਕੇ ਉਹਨੂੰ ਇੰਟਰਨੈਟ ਨੂੰ ਲੱਭਣ ਲੱਗ ਪਈ ਆ। ਤੇ ਇਹ ਹੁਣ ਲੱਭ ਕੇ ਜਦੋਂ ਲਾਈਟ ਜਗਣੀ ਪੱਕੀ ਜਿੱਦਾਂ ਕਿ ਸਟੱਡੀ ਲਾਈਟ ਹੋ ਜਾਏਗੀ ਤੇ ਇਹਦਾ ਮਤਲਬ ਕਿ ਇੰਟਰਨੈਟ ਕਨੈਕਟ ਹੋ ਗਿਆ, ਤੁਹਾਨੂੰ ਕੋਈ ਪਾਸਵਰਡ ਦੀ ਜ਼ਰੂਰਤ ਨਹੀਂ ਆ ਪਾਉਣ ਦੀ। ਤੇ ਇਹ ਦੇਖੋ ਹੁਣ ਦੂਸਰੀ ਜਿਹੜੀ ਸਾਈਡ ਦਾ ਕੇਬਲ ਆ ਉਹ ਆਪਣਾ IPTV 'ਚ ਪਾ ਦਿਓ ਤਾਂ ਯੂ ਗੁੱਡ ਟੂ ਗੋ। ਆਪਣਾ ਤੁਹਾਡਾ ਹੁਣ ਇੰਟਰਨੈਟ ਜਿਹੜਾ ਵਾ ਕਨੈਕਟ ਇੱਥੇ ਆ ਗਿਆ ਵਾ ਤਾਂ ਆਪਣੀ ਬਾਕਸ ਦੇ ਵਿੱਚ ਕਨੈਕਟ ਹੋ ਜਾਏਗਾ। ਆ ਤਿੰਨੇ ਲਾਈਟਾਂ ਸਟੱਡੀ ਚਾਹੀਦੀਆਂ, ਇਹਦਾ ਮਤਲਬ ਸਾਰਾ ਕੁਝ ਠੀਕ ਆ।